ਆ ਹੁਣ ਇਹ ਗੱਲ ਕਹਿ ਰਿਹਾ ਸੀ ਨਾ ਰਾਜੇਵਾਲ ਨੇ ਕਿਹਾ ਜੀ ਜੋਗਿੰਦਰ ਜਾਦਵ ਬੜਾ ਸ਼ੈਤਾਨ ਸੀ, ਇਹਨੇ ਬੇੜਾ ਗਰਕ ਕਰ ਦਿੱਤਾ। ਕਿਉਂ ਕਰ ਦਿੱਤਾ? ਕਿਉਂਕਿ ਹੁਣ ਗੱਲ ਆਪਣੇ 'ਤੇ ਆਈ ਹੈ। ਕਦੀ ਇਹੀ ਰਾਜੇਵਾਲ ਦਾ ਧੜਾ ਸਟੇਜ ਦੇ ਉੱਪਰ ਉਹ ਕਹਿੰਦਾ ਸੀ ਦੀਪ ਸਿੱਧੂ ਗਦਾਰ ਹੈ, ਉਦੋਂ ਕੇ ਗਦਾਰ ਹੈ, ਅਜਵੇਰ ਸਿੰਘ ਗਦਾਰ ਹੈ, ਪਰ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ 'ਚ ਹੁਣ ਨਾਅਰੇ ਲੱਗੇ ਨਾ ਕਿ ਰਾਜੇਵਾਲ ਗਦਾਰ ਹੈ, ਤਾਂ ਫਿਰ ਇਹਨਾਂ ਨੂੰ ਚੇਤਾ ਆ ਗਿਆ ਜੋਗਿੰਦਰ ਯਾਦਵ ਦਾ। ਕਿਸਾਨ ਟਰਾਲੀ ਟਾਈਮ ਪਰਚਾ ਕੱਢਿਆ, ਮੈਂ ਉਹਦੀ ਪਹਿਲੀ ਸੰਪਾਦਕੀ ਲਿਖੀ। ਉਸ ਸੰਪਾਦਕੀ ਦੇ ਵਿੱਚ ਮੈਂ ਇੱਕ ਗੱਲ ਲਿਖੀ ਵੀ ਬੇਸ਼ੱਕ, ਮੈਂ ਬੜਾ ਸਿੱਧਾ ਨਹੀਂ ਸੀ ਲਿਖਿਆ, ਮੈਂ ਸਿੱਧੇ ਰੂਪ 'ਚ ਇੱਕ ਗੱਲ ਕੀਤੀ ਕਿ ਬੇਸ਼ੱਕ ਇਸ ਸੰਘਰਸ਼ ਦੇ ਵਿੱਚ ਕੁਝ ਹੋਰ ਸਟੇਟ ਵੀ ਸਾਡਾ ਸਾਥ ਦੇ ਰਹੇ ਨੇ, ਪਰ ਪੰਜਾਬ ਦੀਆਂ ਕਿਸਾਨ ਲੀਡਰਸ਼ਿਪ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਡੀਆਂ ਮੰਗਾਂ ਕੁਝ ਪੰਜਾਬ ਨਾਲ ਵੀ ਜੁੜੀਆਂ ਨੇ। ਉਹ ਮੰਗਾਂ ਕਿਹੜੀਆਂ ਸੀ? ਹੁਣ ਹਰਿਆਣਾ ਦਾ ਬਿਆਨ ਆ ਗਿਆ ਨਾ ਕਿ ਅਸੀਂ ਪੰਜਾਬ ਦੇ ਕੋਲ ਪਾਣੀ ਅਤੇ ਬਿਜਲੀ ਦਾ ਹਰਜ਼ਾਨਾ ਮੰਗਾਂਗੇ। ਹਿਮਾਚਲ ਦਾ ਸੋਰੀ ਬਿਆਨ ਆ ਗਿਆ ਨਾ, ਰਿਪੇਰੀਅਨ ਸਟੇਟ ਦੀ ਬਾਅਦ 'ਚ ਗੱਲ ਕਰਦੇ ਅਸੀਂ। ਅਸੀਂ ਉਦੋਂ ਵੀ ਕਹਿੰਦੇ ਸੀ ਕਿ ਬੇਸ਼ੱਕ ਇਸ ਸੰਯੁਕਤ ਸੰਘਰਸ਼ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ, ਪਰ ਸਾਡੀਆਂ ਕੁਛ ਮੰਗਾਂ ਇਵੇਂ ਦੀਆਂ ਵੀ ਨੇ ਜਿਹੜਾ ਸੰਘਰਸ਼ ਪੰਜਾਬ ਨੂੰ ਇਕੱਲੇ ਤੌਰ 'ਤੇ ਵੀ ਕਰਨਾ ਪੈਣਾ। ਸੋ ਇਸੇ ਗੱਲ ਤੋਂ ਇਹਨਾਂ ਨੇ ਬਿਆਨ ਦੇ ਦਿੱਤਾ। ਮਨਜੀਤ ਰਾਏ ਨੇ ਸੰਯੁਕਤ ਕਿਸਾਨ ਮੋਰਚੇ ਦਾ ਲੀਡਰ, ਜੀ ਉਦੋਂ ਕਿਹਦਾ ਕਿਸਾਨ ਟਰਾਲੀ ਟਾਈਮ ਨਾਲ ਕੋਈ ਸੰਬੰਧ ਨਹੀਂ, ਅਸੀਂ ਆਪਣਾ ਵੱਖਰਾ ਕੱਢ ਲਿਆ, ਸਾਡਾ ਰੋਜ਼ ਨਿਕਲਦਾ ਸੀ। ਮੈਂ ਰੋਜ਼ ਉਹ 'ਚ ਪੰਧੇਰ ਸਾਹਿਬ ਦੇ ਵੀ, ਪੰਨੂ ਸਾਹਿਬ ਦੇ ਵੀ ਬਹੁਤ ਕੁਛ ਉਹ 'ਚ ਰੋਜ਼ ਸਟੇਟਮੈਂਟਾਂ ਲਾ ਦੇਣੀਆਂ। ਉਹਦੇ ਵਿੱਚ ਜਿੱਦਣ ਜੋਗਿੰਦਰ ਯਾਦਵ ਨੇ, ਹੁਣ ਤੁਹਾਨੂੰ ਯਾਦ ਹੋਵੇਗਾ, ਇੱਕ ਨੌਜਵਾਨ ਨੂੰ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਦੀ ਸਟੇਜ ਵਾਲੇ ਪਾਸੇ CRP ਨੇ ਕੁੱਟਿਆ ਸੀ, ਜਿਹੜਾ ਬੜਾ ਬੱਚਾ ਲਹੂ ਲੁਹਾਨ ਹੋਇਆ ਸੀ, ਜੱਗੀ ਬਾਬਾ ਉਸਨੂੰ ਅਸੀਂ ਕਹਿੰਦੇ। ਜਦੋਂ ਉਹਦੇ ਬਾਰੇ ਗੱਲਬਾਤ ਸੰਯੁਕਤ ਕਿਸਾਨ ਮੋਰਚੇ ਦੇ ਕੋਲ ਗਈ ਤਾਂ ਉੱਥੋਂ ਦੇ SHO ਪਾਲੀਕਰ ਨੂੰ ਜੋਗਿੰਦਰ ਯਾਦਵ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਖੁਦ ਜਾ ਕੇ ਕਹਿੰਦੇ ਨੇ ਕਿ ਜੋ ਮਰਜ਼ੀ ਕੁੱਟੋ, ਜਿੰਨਾ ਮਰਜ਼ੀ ਤਸ਼ੱਦਦ ਕਰੋ, ਇਹਨਾਂ ਨੌਜਵਾਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਬਾਕਾਇਦਾ ਤੌਰ 'ਤੇ ਉਸ ਥਾਣੇ ਦੇ SHO ਨੂੰ ਜਾ ਕੇ ਕਿਹਾ ਗਿਆ। ਇਹ ਬੱਚੇ ਕਿਉਂ ਗਏ ਸੀ? ਇਹ ਕਿਸਾਨ ਲੀਡਰਸ਼ਿਪ ਦੇ ਸੱਦੇ ਦੇ ਉੱਪਰ ਗਏ ਸੀ, ਅਤੇ ਹੁਣ ਉਹਨਾਂ ਨੌਜਵਾਨਾਂ ਨੂੰ ਪੁਲਿਸ ਤਸ਼ੱਦਦ ਕਰਦੀ ਹੈ ਅਤੇ ਲੀਡਰਸ਼ਿਪ ਕਹਿੰਦੀ ਸਾਡੀ ਵੱਲੋਂ ਕੁੱਟ ਕੇ ਮਾਰ ਦਿਓ, ਇਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਉਸ ਦਿਨ ਮੈਂ ਇੱਕ ਸੰਪਾਦਕੀ ਲਿਖੀ ਸੀ ਜਿਹੜੀ ਗੱਲ ਰਾਜੇਵਾਲ ਅੱਜ ਕਹਿ ਰਿਹਾ, ਇਸ ਗੱਲ ਨੂੰ ਉਹਨੂੰ ਉਦੋਂ ਸਮਝਣਾ ਚਾਹੀਦਾ ਸੀ। ਉਸ ਸੰਘਰਸ਼ ਸੰਪਾਦਕੀ ਦਾ ਮੈਂ ਸਬਟਾਈਟਲ ਦਿੱਤਾ ਸੀ ਬੇੜੇ ਦਾ ਬਾਂਦਰ, ਉਹ ਮੈਂ ਜੋਗਿੰਦਰ ਯਾਦਵ ਨੂੰ ਕਿਹਾ ਸੀ। ਉਹਦੇ 'ਚ ਮੈਂ ਇੱਕ ਛੋਟੀ ਜਿਹੀ ਮੇਰੇ ਖਿਆਲ ਦੇ ਨਾਲ ਜਨਾਨ ਦੀ ਕਹਾਣੀ, ਮੈਂ ਉਹਦਾ ਹਵਾਲਾ ਦਿੱਤਾ ਸੀ। ਇੱਕ ਬੇੜਾ ਸੀਗਾ ਅਤੇ ਬੇੜੇ ਦੇ 'ਚ ਬਹੁਤ ਸਾਰੇ ਲੋਕ ਚੜੇ ਹੋਏ ਸੀ। ਉਸਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਜਾਨਵਰ ਵੀ ਲੱਦੇ ਹੋਏ ਸੀ, ਇੱਕ ਊਠ ਲੱਦੇ ਸੀ, ਘੋੜੇ ਲੱਦੇ ਸੀ, ਹਾਥੀ ਲੱਦੇ ਸੀ, ਕਿ ਲੋਕਾਂ ਨੇ ਕਿਤੇ ਦੂਰ ਹਿਜਰਤ ਕਰਕੇ ਜਾਣਾ ਸੀ। ਅਤੇ ਇੱਕ ਵਿਅਕਤੀ ਦੇ ਮੋਢੇ ਦੇ ਉੱਪਰ ਬਾਂਦਰ ਸੀ। ਜਦੋਂ ਉਹ ਬੇੜੇ ਦੇ ਵਿੱਚ ਚੜ੍ਹਨ ਲੱਗਾ ਨਾ, ਅਤੇ ਬੇੜੇ ਦੇ 'ਚ ਇੱਕ ਸਿਆਣਾ ਫਕੀਰ ਵੀ ਸੀ, ਉਹ ਕਹਿੰਦਾ ਕਿ ਬਾਕੀ ਤਾਂ ਸਾਰਾ ਬੇੜਾ ਠੀਕ ਹੈ, ਇਹ ਸਾਰੇ ਪਾਰ ਲੰਘ ਸਕਦੇ ਨੇ, ਪਰ ਜਿਹੜੇ ਵਿਅਕਤੀ ਦੇ ਮੋਢੇ 'ਤੇ ਬਾਂਦਰ ਹੈ ਉਹਨੂੰ ਬੇੜੇ 'ਚ ਨਾ ਚੜ੍ਹਨ ਦੇ। ਪਤਾ ਨਹੀਂ ਕੀ ਗੱਲ ਉਹਨੇ ਨਾ ਮੰਨੀ, ਉਹ ਫਿਰ ਆ ਗਿਆ ਬੇੜੇ ਦੇ ਵਿੱਚ, ਅਤੇ ਉਹ ਦੂਜੀ ਵਾਰ ਫਿਰ ਜਾ ਕੇ ਬੇੜੇ ਦੇ ਕਪਤਾਨ ਨੂੰ, ਨੈਵੀਗੇਟਰ ਨੂੰ ਜਾ ਕੇ ਕਹਿੰਦਾ, ਕਹਿੰਦਾ ਬਾਕੀ ਤਾਂ ਸਭ ਕੁਛ ਠੀਕ ਹੈ, ਚੱਲ ਸਕਦੇ ਨੇ ਇਕੱਠੇ ਬਾਕੀ ਜਾਨਵਰ, ਪਰ ਆ ਜਿਹੜਾ ਬੰਦਾ ਬਾਂਦਰੀ ਚੁੱਕੀ ਫਿਰਦਾ ਹੈ ਇਹਨੂੰ ਬੇੜੇ ਦੇ ਵਿੱਚ ਨਾ ਵੜਨ ਦੇ। ਨਾ ਮੰਨਿਆ, ਉਸ ਨੂੰ ਚੜ੍ਹਾ ਲਿਆ ਬੇੜੇ ਦੇ ਵਿੱਚ। ਜਦੋਂ ਬੇੜਾ ਅੱਧ ਕੁ ਵਿਚਕਾਰ ਗਿਆ ਨਾ, ਅਤੇ ਬਾਂਦਰ ਮੋਢੇ 'ਤੇ ਉਤਰਿਆ ਅਤੇ ਜਾ ਕੇ ਉਹਨੇ ਖੋਤੇ ਦਾ ਕੰਨ ਮਰੋੜ ਦਿੱਤਾ। ਖੋਤੇ ਨੇ ਦਲੱਤੀ ਮਾਰ ਦਿੱਤੀ ਊਠ ਨੂੰ, ਊਠ ਭੱਜ ਪਿਆ, ਊਠ ਜਾ ਕੇ ਹਾਥੀ 'ਚ ਵੱਜਿਆ, ਉਹ ਹਾਥੀ ਨੇ ਉੱਥੇ ਖਿਲਾਰਾ ਪਾ ਦਿੱਤਾ। ਜਦੋਂ ਸਾਰੇ ਛੜਕੰਪ ਮੱਚ ਗਿਆ, ਬੇੜਾ ਡੁੱਬ ਗਿਆ, ਅਤੇ ਡੁੱਬਦੇ ਬੇੜੇ ਦੇ ਵਿੱਚ ਉਹ ਫਿਰ ਫਕੀਰ ਕਹਿੰਦਾ ਉਸ ਬੇੜੇ ਦੇ ਮਾਲਕ ਨੂੰ, ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਕਿ ਇਹ ਬਾਕੀ ਤਾਂ ਤੁਹਾਡਾ 30-32 ਜਾਨਵਰਾਂ ਦਾ ਬੇੜਾ ਇਕੱਠਾ ਚੱਲ ਸਕਦਾ, ਪਰ ਬਾਂਦਰ ਨੂੰ ਵਿੱਚ ਨਾ ਵਾੜੋ। ਇਹ ਅੱਜ ਕਹਿ ਰਹੇ, ਅਸੀਂ ਉਦੋਂ ਲਿਖ ਦਿੱਤਾ ਸੀ, ਅਜੇ 26 ਜਨਵਰੀ ਦੀ ਘਟਨਾ ਤੋਂ ਬਾਅਦ ਦੀ ਗੱਲ ਹੈ, ਮੈਂ ਉਦੋਂ ਸੰਪਾਦਕੀ 'ਚ ਲਿਖਿਆ ਸੀ। ਹੁਣ ਇਹ ਆਪ ਕਹਿ ਰਹੇ ਨੇ ਜੇ ਜੋਗਿੰਦਰ ਯਾਦਵ ਗਦਾਰ ਹੈ, ਇਹਦੀ ਕੋਈ ਕਿਸਾਨ ਜਥੇਬੰਦੀ ਨਹੀਂ। ਅਤੇ ਜਿਸ ਦਿਨ ਅਸੀਂ ਕਹਿੰਦੇ ਸੀ ਕਿ ਤੁਸੀਂ ਪੰਜਾਬ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਤਾਂ ਇਹ ਕਹਿ ਕੇ ਬਾਹਰ ਰੱਖਦੇ ਹੋ ਕਿ ਇਹ ਕਿਸੇ ਵੀ ਕਿਸਾਨ ਜਥੇਬੰਦੀ ਦੇ ਵਿੱਚ ਕੋਈ ਵੀ ਰਾਜਨੀਤਿਕ ਧਿਰ ਨਹੀਂ ਆ ਸਕਦੀ, ਅਤੇ ਜੋਗਿੰਦਰ ਯਾਦਵ ਤਾਂ ਸੀ ਰਾਜਨੀਤਿਕ ਧਿਰ ਦਾ, ਉਹਦੀ ਤਾਂ ਸਵਰਾਜ ਪਾਰਟੀ ਸੀ ਰਾਜਨੀਤਿਕ, ਉਹ ਤਾਂ ਇਲੈਕਸ਼ਨ ਲੜ ਚੁੱਕਾ ਸੀ, ਹਨਨ ਮੌਲਾ ਇਲੈਕਸ਼ਨ ਲੜ ਚੁੱਕਾ ਸੀ। ਫਿਰ ਉਹ ਸੰਯੁਕਤ ਮੋਰਚੇ ਦੇ ਕਿਸ ਤਰ੍ਹਾਂ ਦੇ ਨਾਲ ਮੈਂਬਰ ਬਣ ਗਏ? ਸੋ ਇਹ ਸਮਝਣ ਵਾਲੀ ਗੱਲ ਸੀ।
कि ये जिहड़ी डिसऑनिंग हुई ये जिहड़ा इन्हां ने नौजवानों नूं स्वीकारिया नहीं उहदे करके एक वड्डे नौजवानी दे विच निराशता फैली इस लीडरशिप के प्रति ते उस दा सारा जिहड़ा असर है वो तुसीं हुण वेख लिया किन्नियां वोटां पईआं ने 95 उम्मीदवारां दे विचों 94 दीआं जमानतां जब्त होण ते किड्डा वड्डा संघर्ष होवे ते उस संघर्ष दे विचों लीडरशिप ही ना निकल सके लोकां दे मनां दे विच ओह लीडरशिप अपना अक्स ही कायम ना कर सके ते जां ते फिर अपनी गल दे उपर कायम रहिंदे कि असीं राजनीतिक खेत्र दे विच आउणा ही नहीं तां वी इस संघर्ष की जित की कुछ ना कुछ सैलीब्रेशन बची रहिंदी पर हुण मैनू नहीं लगता कि संयुक्त किसान मोर्चे दे हुण इन्हां आगूआं दे सिर दे उपर कोई वड्डा संघर्ष विढ़िया जा सकदा नहीं हो सकदा क्योंकि बहुत बुरे तरीके दे नाल लोकां दी मानसिकता दे इह पद्धर तों थले चले गए। अगली गल ओए मैं इस करके कर लगा कि असीं दीप सिद्धू दीआं गल्लां कर रहे और ये गल्लां दीप सिद्धू बार बार इन्हां नूं कहिंदा सी कि नौजवानी नूं पंजाब दी जिहड़ी धार्मिक विचारधारा है इस नूं मोर्चे तों वक्खरा ना करो। और एक गल होर भी है सीधी जी गल जेकर पंथ दीआं धार्मिक परंपरावां मोर्चे च ना हुंदीआं चाहे वह संगत की गल है चाहे पंगत की गल है चाहे लंगर की गल है चाहे सेवा की गल है मोर्चा इन्ना लंबा समा चलाया जा सकता सी जी। ये सब कुछ तो साड़िया धार्मिक परंपरावां चों आईआं सी ना लंगर लाउणा सेवा करनी लोगों को पानी वंडना लोगों का ध्यान रखना जां साड़ियां जिहड़ियां संप्रदावां उत्थे बैठियां सी जिन्हां ने बहुत सारा पंजाब के पिंडां चों राशन इकट्ठा करके लैके गए ये तो साड़ी पंजाब की धार्मिक विचारधारा च पिया सी ना। सो इन्ना लंबा संघर्ष जिहड़ा है ये धार्मिक विचारधारा की होंद तो बिना तो लड़े नहीं सी जा सकता। तो जिस दिन दिल्ली पहुँचे हैं तो पहुँचन तो बाद जिहड़ियां पहलियां 8 मंगां लिखियां गईयां ने जिन्हां च यह 3 कानूनां की गल सी उस तो अलावा MSP की गल सी कुछ जिहड़े लैफ्टिस्ट आइडियोलॉजी के आगू जेलां च बंद ने उन्हां दी रिहाई की गल सी बिजली बिलों नाल संबंधित ऑर्डीनेंस की गल सी पराली के ऑर्डीनेंस की गल सी तो उस 7वीं मंग यह भी सी कि राज्यां दे वध अधिकार जिहड़े ने उन्हां दे वास्ते संघर्ष किया जाएगा। वह संयुक्त किसान मोर्चे ने वह मंग किवें गायब की है सानू नहीं पता क्योंकि जिदन पहलियां सरकार ने मंगा दित्तियां जांदियां ने मेरे को उदन का भी लैटर हैड पिया जिते लिखियां पईयां सी ते उस तो बाद वाला भी पिया उहदे चों मंग ही गायब कर दित्ती गई। जिन्ना चिर तक तुसीं उस फैडरल स्ट्रक्चर की गल नहीं करोगे जिन्ना चिर तक तुसीं क्लेम ऑन थ्रोन नहीं करोगे जिन्ना चिर तुसीं पातशाही दावे की गल नहीं करोगे सरकार जिहड़ी है वह शक्तियां का इन्ना ज़्यादा एका केंद्रीकरण केंद्र के अधीन हो चुका है ना कि तुसीं आप वेख लो कि जबान के नाल कानून बन जाते हैं जबान के नाल रद्द हो जाते हैं। यदा मतलब कि राज्यां नूं जां राज्यां दे विच संघर्ष करन वालियां धिरां जिहड़ियां ने उन्हां नूं पुछण दी भी सरकार नूं लोड़ नहीं रहेगी राज्यां दे अधिकार जिहड़े ने उह खुसदे जा रहे ने। यह सब तो अहम गल सी कि किसान लीडरशिप केवल 3 कानूनों की गल करते सी असी कहिंदे सी कि 3 कानूनों तो अगे जिन्ना चिर तुसी राज्यां दे वध अधिकारां की गल नहीं करते उन्ना चिर तक कानून बनिया करनगे असी मंगते बन के भीख मंगिया करांगे असी फैडरल स्ट्रक्चर की गल करिए असी राज्यां दे वध अधिकारां की खुदमुख्तियारी की गल जिहड़ी है वह इन्हां मंगां दे विच शामिल रखिए।